ਆਪਰੇਸ਼ਨ ਦੀ ਤਾਂ ਤੁਸੀਂ ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਆ, ਤੁਸੀਂ ਮੇਰੇ ਤੋਂ ਸਹਾਨ ਕਰਨਾ ਮੈਂ ਤੁਹਾਡੀ ਨਹੀਂ ਲਾਉਣੀ ਆ ਆਪਰੇਸ਼ਨ ਦੀ ਡਿਊਟੀ ਤਾਂ ਨਹੀਂ ਕਰਨੀ ਆ ਜਾਲੀਆਂ ਲਵਾਉਣ ਵਾਲਾ ਮੈਂ ਲਵਾਉਣੀ ਆ ਤਾਂ ਲਵਾਈਆਂ ਆ ਬਾਅਦ ਦੇ ਮੈਂ ਲਾਈਆਂ ਜਾਲੀਆਂ ਫਿਰ ਲਵਾ ਲਾਈਆਂ ਨਹੀਂ ਲਾਉਣੀਆਂ ਤਾਂ ਲਾਈਆਂ ਨਹੀਂ ਲਾਉਣੀਆਂ ਜਦੋਂ ਲਵਾਉਂਗਾ ਮੈਂ ਲਵਾਉਂਦਾ ਲਵਾਉਂਗਾ ਫਿਰ ਬਾਹਰ ਕਰਵਾ ਦਿਓ ਮੈਂ ਆਪਰੇਸ਼ਨ ਕਰਦੇ ਸਾਡੇ ਸਹਾਨ ਕਰਦੇ ਤੁਸੀਂ ਡਿਊਟੀ ਕਰਦੇ ਆ ਬਕਵਾਸ ਥੋੜੀ ਜਿਹੀ ਕੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਰਦਾ ਫਿਰ ਮੈਂ ਡਿਪਟੀ ਸਾਹਿਬ ਨਾਲ ਬੋਲ ਜੀ ਨਾਲ ਲਾਉਣਾ ਲਾ ਤੂੰ ਵੱਡਾ ਹੈ ਕਿ ਮੈਂ ਕਰਦਾ ਬਕਵਾਸ ਵਾਲੀ ਕੀ ਗੱਲ ਬਕਵਾਸ ਵਾਲੀ ਕੀ ਗੱਲ ਮੈਂ ਬਕਵਾਸ ਕਿਹਾ ਇਹਨੂੰ ਸਾਹਿਬ ਬਕਵਾਸ ਵਾਲੀ ਕੀ ਗੱਲ ਸਾਹਿਬ ਸਹਾਨ ਕਰਨਾ ਹੈ ਕਿ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਬਣਾਉ ਲੋੜ ਨਹੀਂ ਤੁਹਾਨੂੰ ਦੱਸੋ ਮੇਰੀ ਵੀਡੀਓ ਜਿਹੜੀ ਗੱਲ ਜ਼ਿਆਦਾ ਨਹੀਂ ਆਉਂਦੀ ਮੇਰੀ ਗੱਲ ਆਪਣੀ ਨਹੀਂ ਲਈਏ ਚੰਨੀ ਹੋਰ ਕੀ ਹੈ ਮੇਰੀ ਵੀਡੀਓ ਨਹੀਂ ਬਣਾਉਣੀ ਮੇਰੀ ਨਹੀਂ ਮਰਦੀ ਪਾ ਕੋਲ ਤੇ ਨਹੀਂ ਮੈਂ ਆਪਣੀ ਨਹੀਂ ਕੀ ਕਰਦੇ ਕਮਾਲ ਹੋਈ ਤੇਰੇ ਵਾਲੀ ਤੇ ਨੂੰ ਕੀ ਵੀਡੀਓ ਬਣਾਈ ਲਾਉਣੀ ਯਾਰ ਮੈਂ ਲਾਉਣੀ ਆ ਜਾਲੀਆਂ ਲਾਉਣੀ ਆ ਜੂਰੇ ਤੇ ਲਵਾ ਲੈ ਮੈਂ ਲਵਾਉਣੀਆਂ ਲਾਣੀਆਂ ਲਾਓ ਫਿਰ ਨਹੀਂ ਲਾਉਣੀਆਂ ਮੈਂ ਭਾਈ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲਾ ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਲਵਾ ਦੂਗਾ ਭਰਾ ਆ ਗਿਆ ਤੇ ਚੰਗਾ ਤੇ ਅੱਗੇ ਉਹ ਭਰਾ ਜੀ ਮੈਂ ਵੀ ਅਫਸਰ ਨੇ ਲੱਗਾ ਮੈਂ ਆਹੋ ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਮੈਂ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲਓਗੇ ਮੇਰੀਆਂ ਦੋ ਮੁਲਾਜ਼ਮਾਂ ਵਿਚਕਾਰ ਉਸ ਸਮੇਂ ਬਹਿਸ ਸ਼ੁਰੂ ਹੋ ਜਾਂਦੀ ਹੈ ਜਦੋਂ ਇੱਕ ਮੁਲਾਜ਼ਮ ਦੁਆਰਾ ਦੂਸਰੇ ਮੁਲਾਜ਼ਮ ਨੂੰ ਗੱਡੀ ਸਾਈਡ 'ਤੇ ਲਗਾਉਣ ਲਈ ਕਿਹਾ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਜੋ ਤੁਹਾਡੀ ਗੱਡੀ ਦੇ ਉੱਪਰ ਜਾਲੀਆਂ ਲੱਗੀਆਂ ਹੋਈਆਂ ਹਨ ਉਹਨਾਂ ਨੂੰ ਉਤਾਰੋ। ਗੱਡੀ ਚਾਲਕ ਮੁਲਾਜ਼ਮ ਵੱਲੋਂ ਜਾਲੀਆਂ ਲਾਉਣ ਤੋਂ ਮਨ੍ਹਾ ਕਰ ਦਿੱਤਾ ਜਾਂਦਾ ਹੈ ਅਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਵੀ ਇੱਕ ਮੁਲਾਜ਼ਮ ਹਾਂ ਅਤੇ ਮੇਰੀ ਗੱਡੀ ਵਿੱਚ ਮੇਰੀ ਅਸਾਲਟ ਪਈ ਹੋਈ ਹੈ ਜਿਸ ਦੇ ਕਰਕੇ ਮੈਂ ਜਾਲੀਆਂ ਨਹੀਂ ਉਤਾਰ ਸਕਦਾ। ਇਸ ਤੋਂ ਬਾਅਦ ਅੱਗੇ ਜੋ ਹੋਇਆ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ। ਲੈ ਮੈਂ ਕਿਵੇਂ ਹਿਸਾਬ ਕਰਨਾ ਹੈ ਆਪਣਾ ਬੋਲ ਕੋਈ ਚੱਕਰ ਨਹੀਂ ਲਾੜੂ ਜਿਹਨੂੰ ਫੋਨ ਲਾਉਣਾ ਲਾ ਤੁਸੀਂ ਹੈਲੋ ਲਾੜੂ ਡਿੱਪੀ ਲਾੜੂ ਨੂੰ ਲਾ ਹੈਲੋ ਹਾਂਜੀ ਸਰ ਵਾਹ ਸਰ ਇੱਥੇ ਰੋਕ ਕੇ ਖਲੋਤੇ ਆ ਜਾਲੀਆਂ ਲਾਈਆਂ ਲਾ ਤੂੰ ਵੱਡਾ ਮੁਲਾਜ਼ਮ ਪਲਾਨ ਧਮਕਾਣ ਵੱਧ ਘੱਟ ਬੋਲ ਕੋਈ ਚੱਕਰ ਨਹੀਂ ਵੀਡੀਓ ਬਣੀ ਹੈ ਦੁਬਾਰਾ ਨਹੀਂ ਕਰਦਾ ਸਾਡੇ ਤੇ ਸਾਨੂੰ ਕਰਦਾ ਕਹਿੰਦਾ ਤੂੰ ਮੇਰੀ ਗੱਲ ਕਰਾ ਰੁਕ ਜਾ ਓਏ ਓਏ ਮੈਂ ਬੋਲਣ ਦੇ ਜਾ ਤੂੰ ਠੀਕ ਹੈ ਤੂੰ ਹੀ ਉਦਾਂ ਜੋ ਸਪੀਡ ਲੈ ਲੈ ਜਿਹੜੀ ਗਾੜੀ ਵੀਡੀਓ ਬਣਾਈ ਜਾਂਦੇ ਆ ਐਵੇਂ ਨਜ਼ਾਇਰੀ ਜਾਲੀਆਂ ਕਰਕੇ ਰੋਕਿਆ ਨਾ ਜਾਲੀਆਂ ਲੱਗੀਆਂ ਤਾਂ ਰੋਕਿਆ ਮੈਂ ਯਾਰ ਤੁਸੀਂ ਉਧਰ ਫਿਰ ਨਾ ਤੂੰ ਕਹਿੰਦਾ ਸਾਈਡ ਤੇ ਕੀ ਗੱਲ ਮੈਂ ਸਾਈਡ ਤੇ ਕਰਦਾ ਜੇ ਗੱਡੀਆਂ ਲਾ ਕੱਢੀਆਂ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਦੀ ਪਾਈ ਲਿਆਂਦਾ ਹਾਂ ਭਾੜੀ ਮੈਂ ਵਰਦੀ ਜੋ ਮੈਂ ਨਹੀਂ ਹਾਂ ਮੈਂ ਅਜੇ ਤੱਕ ਨਹੀਂ ਪਾਈ ਅਸੀਂ ਵਰਦੀ ਨਹੀਂ ਆਉਣਾ ਸਾਡੀ ਉਹ ਡੀਐਸਪੀ ਨਾਗਰ ਸਾਹਿਬ ਦਾ ਲੱਗਿਆ ਦੱਸੋ ਬੀਐਸਪੀ ਨਾਗਰ ਸਾਹਿਬ ਹਾਂ ਆਪਰੇਸ਼ਨ ਟੀਮ ਦੇ ਨੰਬਰ ਦੇ ਨਾਲ ਲਿਆ ਗੱਲ ਕਰ ਲੈ ਲਿਆ ਗੱਲ ਨਹੀਂ ਕੰਮ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਾ ਕਹਿੰਦਾ ਪਿੱਛੇ ਇਗਜ਼ਾਮ ਲਾ ਕੇ ਤੁਹਾਡੀ ਬ੍ਰੇਕ ਵੱਜਣ ਨਾਲ ਫਿਰ ਗੱਡੀਆਂ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲਾ ਹਾਂਜੀ ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਤੁਹਾਨੂੰ ਕਿਹੜੀ ਗੱਲ ਮੈਂ ਰੋਕਿਆ ਮੈਂ ਸਾਈਡ ਤੇ ਮੈਂ ਰੋਕਿਆ ਕਿਉਂਕਿ ਮੈਂ ਲਾਉਣੀ ਆ ਤੈਨੂੰ ਬੜੀ ਵਾਰੀ ਕਹਿਤਾ ਕੀ ਕਰੇ ਮੈਨੂੰ ਮੈਨੂੰ ਕੀ ਕਹਿੰਦਾ ਮੈਨੂੰ
ਚੰਗੀ ਬੋਲੀ ਬੋਲੇ ਫਿਰ ਕੀ ਚੰਗੇ ਕੀ ਕਰੋ ਭਰਾ ਮੇਰਾ ਜੋੜ ਲੈ ਭਾਜੀ ਸਾਈਡ ਤੇ ਕਰਨਾ ਮੈਂ ਜਾਣ ਕਰਦਾ ਵੀ ਇੱਕ ਮਿੰਟ ਮੇਰੀ ਗੱਲ ਸੁਣ ਤੂੰ ਆਪਣੀ ਜਗ੍ਹਾ ਲੱਗੇ ਜਿਹੜੀ ਮੇਰੀ ਡਿਊਟੀ ਮੈਂ ਕਰੀ ਜਾ ਫਿਰ ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਨੂੰ ਲੱਗੂ ਮੈਂ ਕਰੂੰਗਾ ਤੇ ਮੈਂ ਵੀ ਥਾਣੇ ਕੱਟੇ ਆ ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਾਈਡ ਮੈਂ ਨਹੀਂ ਲੋਗ ਦਿੱਤਾ ਹੋਈ ਨਾ ਮੈਂ ਲਾਉਣੀ ਆ ਜਾ ਜਿਹੜੀ ਇਨਫੋਰਮੇਸ਼ਨ ਮਿਲਦੀ ਹੋ ਅਸੀਂ ਆਪਣੀ ਡਿਊਟੀ ਕਰਾਂਗੇ ਤੁਹਾਨੂੰ ਕੋਈ ਥਾਣੇ ਕਰੂਗਾ ਇਹ ਕਿਹੜੀ ਗੱਲ ਜਾ ਫਿਰ ਜਿਹੜੀ ਡਿਊਟੀ ਤੂੰ ਕਰਨਾ ਹੈ ਮੈਂ ਕਰਾਉਂਦਾ ਜਾਲੀ ਲਾਉਂ ਮੈਂ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੱਗਾ ਰਹੇ ਇਸ ਬੈਠੇ ਰਹੋ।